ਸੈਲਾਬ ਦੇ ਪਾਣੀ ਨਾਲ ਸਿਰਫ ਮਕਾਨ ਤੇ ਫਸਲਾਂ ਨਹੀਂ ਡੁੱਬੀਆਂ, ਇਹ ਪਾਣੀ ਆਪਣੇ ਨਾਲ ਬਿਮਾਰੀਆਂ ਦਾ ਤੂਫਾਨ ਵੀ ਲੈ ਕੇ ਆਇਆ। ਗੰਦਾ ਪਾਣੀ ਪੀਓ ਦੇ ਤੇ ਹੈਜ਼ਾ, ਟਾਈਫਾਇਡ ਤੁਹਾਡੀ ਜ਼ਿੰਦਗੀ ਵਿੱਚ ਖਤਰਾ ਲੈ ਕੇ ਆ ਸਕਦਾ। ਧੋਤੇ ਹੋਏ ਪਾਣੀ ਵਿੱਚ ਮੱਛਰ, ਡੈਂਗੀ ਤੇ ਮਲੇਰੀਆ ਪੈਦਾ ਹੋਣਗੇ। ਇਸ ਤੋਂ ਇਲਾਵਾ ਨਜ਼ਲਾ, ਖਾਂਸੀ, ਖਸਰਾ ਤੇ ਚਿਕਨ ਪਾਕਸ ਵੀ ਦੀਆਂ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ। ਇਨਸਾਨਾਂ ਤੇ ਜਾਨਵਰਾਂ ਦੋਨਾਂ ਨੂੰ ਜਿਲਦੀ ਬਿਮਾਰੀਆਂ ਤੇ ਪੇਟ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਵਾਲ ਇਹ ਵੇ ਕਿ ਜੇ ਸੈਲਾਬ ਦਾ ਪਾਣੀ ਨਾ ਡੁਬੋਇਆ ਤੇ ਬਿਮਾਰੀਆਂ ਸਾਨੂੰ ਡੁਬੋ ਦੇਂਦੀਆਂ। ਹੱਲ ਇਹ ਵੇ ਸਿਰਫ ਸਾਫ਼ ਪਾਣੀ ਇਸਤੇਮਾਲ ਕਰੋ, ਮੱਛਰਦਾਨੀ ਲਾਓ, ਹਿਫਾਜ਼ਤੀ ਟੀਕੇ ਲਗਵਾਓ। ਯਾਦ ਰੱਖੋ, ਸੈਲਾਬ ਤੋਂ ਬਾਅਦ ਅਸਲ ਜੰਗ ਜ਼ਿੰਦਗੀ ਬਚਾਉਣ ਦੀ ਹੈ।